सर स्टूडेंट स्टूडेंट अज आप ना मतलब बड़े क्वेश्चन शुरू करने ये जो सू बे क्वेश्चन होने नाम के ठीक है ना। जिदा जिद सू बैलेंस शीट दिती होनी आप वैल्यूएशन अकाउंट भी बनाना ठीक है, कैपिटल अकाउंट भी बनाना, तो फिर वो की बनानी है जी बैलेंस शीट भी बना ठीक है ना। वैल्यूएशन सब कुछ बेटा मैं थोड़ा सीधा दस्या है, पहले समझाया ठीक ना, मुताबिक ही बनना। जिदा बेटा देख लो क्वेश्चन की आ, कहना दी फॉलोइंग बाद बैलेंस शीट ऑफ ए एंड बी, कहना पर शेयरिंग प्रॉफिट दो एक की, मान लो दो पार्टनर आ ए ते बी, जिन्हें रेशो किन्ने दी है जी दो एक की ठीक ना। सी इज एडमिट इन टू द पार्टनरशिप ठीक है, फॉलोइंग आ कंडीशन से कहना सी ब्रिंग कि जी 15,000 हिज कैपिटल एज हिज कैपिटल शेयर एज गुडविल फॉर 1/4 शेयर इन दी फार्म, मान लो 1/4 ले आया, सी किन्ने ले आया 1/4 ठीक है ना। उही बेटा तुम न्यू शेयर कर लेना, यदा पहला केस नाल दा ही है ना, न्यू शेयर कर लेना, गेन सैक्रीफाई रेशो कर लेना, तो साढ़े को जो सैक्रीफाई रेशो भी है करके देख तुम बेटा करना है, ये सैक्रीफाई रेशो भी कि आना जी दो एक का आ जाना ए ते बी का ठीक है जी। ये बेटा तुम आप करना है, मैं तुम्हें दस्या है कि कड़ना रेशो ठीक है। उस तो बाद बेटा फिर असं बनाना है ये सब तो पहला रिवैल्यूएशन अकाउंट की बनाना जी, रिवैल्यूएशन अकाउंट के बेच सिर्फ बेटा उही वालियां तुसी चीजा पानियां जिन्हां दी वैल्यू चेंज हुई है, जिन्हां दी वैल्यू की हुई है जी चेंज ठीक ना। जिदा फॉर एग्जाम्पल आ जी कहना दी वैल्यू ऑफ स्टॉक प्लांट एंड मशीनरी वट टू बी रिड्यूस, फिर मैं सीधा क्या है इधरले बधे इधर, इधरले बधे इधर, इधरले घटे इधर, इधरले घटे इधर। वह कहता आ कि स्टोक प्लांट एंड मशीनरी की वैल्यू रिड्यूस हो गई घट गई, मतलब स्टोक की प्लांट एंड मशीनरी वैल्यू घट गई, किधर पानी जी आप टू ना पानी घटी है ना, टू स्टोक, स्टोक कितना जी 5% घटी है, कितना है साढ़े को स्टोक 20,000 आ, 20,000 का 5% कितना आना जी 1,000 ठीक है ना। इस तरह जी टू प्लांट एंड मशीनरी अकाउंट यदि भी कि पा दो जी 5%, 35,000 का 5% कढ़ लो कि आना जी 1,750 ठीक है ना। और उस तो अगे की है साढ़े को जी कहना रिजर्व वर टू बी क्रिएटेड इंस्पैक्ट ऑफ संडी डेप्ट, उही है बेटा टू रिजर्व फॉर डाउटफुल डेप्ट का लेना, आप सू दिता ही उन्हें कि जी 750। अगे कहता जी बिल्डिंग कहिंदा वास टू बी एप्रीशिएट, एप्रीशिएट का मतलब हुंदा बदना, जिदा डेप्रीशिएट का मतलब घटना हुंदा ना, एप्रीशिएट का मतलब की हुंदा बदना, कहिंदा बिल्डिंग एप्रीशिएट हो गई यानी कि जी बधी आ, इधर बिल्डिंग आ तो इधर ही आ जानी बाय बिल्डिंग कितना जी 50,000 का 10% कितना आ गया जी 5,000 ठीक ना। हो देखो बेटा होर तो कोई एसेट बधिया घटिया नहीं है, कहना दै गुडविल टू बी रिटेन इन दी बिजनेस, बिजनेस विच लानी इहदा कुछ विड्रो होवे तो फिर हुंदा, हुण इहदा कोई रोला नहीं है। तो बेटा इन्हों बैलेंस कर देना कि आना जी, ये आ गया है जी 5,000, तो इधरला कि बनता साढ़े को 1,000 2,000 तो 1,500 कि बन गया जी 3,500 बन गया, तो साढ़े को आ जाना इतने रिवैल्यूएशन प्रॉफिट की लेना जी, रिवैल्यूएशन प्रॉफिट आ जाना कि आना जी, देख लो बेटा ये बनया साढ़े को जी ए 1,500 2,500 में 1,500 आ जाना साढ़े को वैल्यूएशन प्रॉफिट्स वाला, और वह कि आ जाना साढ़े को जी ठीक है ना। साढ़े को ए ते बी नूं आपां बंड देना, वही कि दो एक का रेशो ना साढ़े को, यह जी दो एक का रेशो है तो असी कि कर देना जी 1,000 इनू 500 इनू ठीक है बेटा। ये वंडन तो बाद फिर असी बनाना है बेटा कैपिटल अकाउंट की बनाना है जी, कैपिटल अकाउंट न्यू पार्टनर भी बेच लेना बेटा तुम ठीक है ना। साढ़े को किन्ने हैं जी, पहला दो पार्टनर आ ए ते बी, ए बी सी नवा पार्टनर भी नाल ही लेना आप, ठीक है ए बी सी ठीक है ना। हुण बेटा कुछ एंट्री तुहानूं मैं दस्सण लगा जिहड़ियां हरेक सवाल दे विच आनियां ही आनियां है ठीक है ना।
ਤੁਸੀਂ ਪਹਿਲਾਂ ਇਹੀ ਐਂਟਰੀਆਂ ਪਾਉਣੀਆਂ। ਜਿੱਦਾਂ ਕਿ ਜੀ ਸਭ ਤੋਂ ਪਹਿਲਾਂ ਪਾਉਣਾ ਹੈਗਾ ਤੁਸੀਂ ਬਾਏ ਵੈਲਸ ਬਰੋਡਨ, ਹਰੇਕ ਸਵਾਲ ਦੇ ਵਿੱਚ ਆਊਂਗਾ ਹੀ ਆਊਂਗਾ। ਉਹ ਕਿਹੜਾ ਪੈਣਾ ਜੀ? ਜਿਹੜੇ ਸਾਡੇ ਕੋਲ ਓਲਡ ਪਾਰਟਨਰ ਆ ਜਿਹੜਾ ਉਹਨਾਂ ਦਾ ਇੱਧਰ ਕੈਪੀਟਲ ਦਿੱਤਾ ਹੋਣਾ, ਸਭ ਤੋਂ ਪਹਿਲਾਂ ਇਹ ਪਾਉਣਾ ਤੁਸੀਂ। ਕਿੰਨਾ ਜੀ? ਜਿੱਦਾਂ ਏ ਦਾ ਕਿੰਨਾ ਹੈ ਜੀ? 30,000। ਬੀ ਦਾ ਕਿੰਨਾ ਜੀ? 20,000। ਹਰੇਕ ਸਵਾਲ 'ਚ ਹੋਊਂਗਾ ਹੀ ਹੋਊਂਗਾ। ਉਹ ਤੋਂ ਬਾਅਦ ਜੀ ਰਿਵੈਲਿਊਸ਼ਨ ਪ੍ਰੋਫਿਟ ਜਾਂ ਲੋਸ, ਜੇ ਪ੍ਰੋਫਿਟ ਹੈ ਤਾਂ ਇੱਧਰ, ਜੇ ਲੋਸ ਆ ਤਾਂ ਇੱਧਰ। ਸਾਡੇ ਕੋਲ ਜਿੱਦਾਂ 1500 ਕੀ ਸੀਗਾ ਪ੍ਰੋਫਿਟ ਸੀਗਾ ਨਾ, ਅਸੀਂ ਇੱਧਰ ਪਾ ਦੇਣਾ ਬਾਏ ਰਿਵੈਲੂਏਸ਼ਨ ਪ੍ਰੋਫਿਟ। ਕਿੰਨਾ ਜੀ? ਏ ਦਾ 1000 ਸੀਗਾ ਅਤੇ ਬੀ ਦਾ ਕਿੰਨਾ ਸੀਗਾ ਜੀ? 500। ਠੀਕ ਨਾ? ਅਤੇ ਉਸ ਤੋਂ ਬਾਅਦ ਜੀ ਬਾਏ ਬੈਂਕ ਨਾ, ਬਾਏ ਬੈਂਕ ਨਾ ਕੀ ਪਾਉਣਾ ਬੇਟਾ? ਜਿਹੜਾ ਉਹ ਕੈਪੀਟਲ ਦਾ ਲੈ ਕੇ ਆਇਆ। ਦੇਖੋ ਕਹਿੰਦਾ ਸੀ ਵਾਸ ਟੂ ਬ੍ਰਿੰਗ 15,000 ਐਸੀ ਕੈਪੀਟਲ ਲੈ ਕੇ ਆਇਆ। ਕੀ ਲੈ ਕੇ ਆਇਆ ਜੀ? ਕੈਪੀਟਲ। ਅਤੇ 6,000 ਕਾਹਦਾ ਲੈ ਕੇ ਆਇਆ ਜੀ? ਗੁੱਡਵਿਲ ਦਾ। ਠੀਕ ਨਾ? ਕੈਪੀਟਲ ਦਾ ਜਿਹੜਾ ਹੋਊਗਾ ਬਾਏ ਬੈਂਕ ਲਿਖ ਕੇ ਅਸੀਂ ਜਿਹੜਾ ਨਿਊ ਪਾਰਟਨਰ ਆ ਉਹਦੇ ਕੈਪੀਟਲ ਵਿੱਚ ਪਾਉਣਾ ਇੱਦਾਂ। ਬਾਏ ਬੈਂਕ ਕਿੰਨਾ ਜੀ? 15,000। ਠੀਕ ਹੈ ਜੀ। ਉਸ ਤੋਂ ਬਾਅਦ ਬੇਟਾ ਫਿਰ ਅਸੀਂ ਜਿਹੜਾ ਉਹ ਗੁੱਡਵਿਲ ਦਾ ਲੈ ਕੇ ਆਇਆ, 6,000 ਲੈ ਕੇ ਆਇਆ ਨਾ, ਇਹਨੂੰ ਅਸੀਂ ਸੈਕਰੀਫਾਈਸ ਰੇਸ਼ੋ ਲਿਖਣਾ ਬਣਨਾ ਹੈ ਜੀ। ਕਿਹਾ ਜੀ ਪ੍ਰੀਮੀਅਮ ਫੋਰ ਗੁੱਡਵਿਲ ਲਿਖ ਕੇ, ਪ੍ਰੀਮੀਅਮ ਫੋਰ ਗੁੱਡਵਿਲ ਲਿਖ ਕੇ। ਕਹਿੰਦਾ 6,000 ਆ ਸੈਕਰੀਫਾਈ ਰੇਸ਼ੋ, ਆਪਾਂ ਕੱਢਿਆ ਸੀਗਾ ਕਿੰਨੇ ਦਾ ਜੀ? 2:1 ਦਾ। ਇਹਦਾ ਮਤਲਬ 4,000 ਏ ਚ 2,000 ਬੀ ਚ। ਠੀਕ ਹੈ ਜੀ। ਇਹਦਾ 2:1 ਚ ਵੰਡ ਕੇ ਪਾ ਦੇਣਾ ਆਪਾਂ, ਕਹਿੰਦੇ ਜੀ 2:1 ਚ ਵੰਡ ਕੇ ਪਾ ਦੇਣਾ। ਇਹ ਐਂਟਰੀਆਂ ਬੇਟਾ ਹਰੇਕ ਸਵਾਲ ਚ ਆਉਣੀਆਂ ਹੀ ਆਉਣੀਆਂ ਆ। ਠੀਕ ਨਾ? ਹੁਣ ਇਸ ਤੋਂ ਇਲਾਵਾ ਐਕਸਟਰਾ ਹੋਰ ਕਿਹੜੀਆਂ ਐਂਟਰੀਆਂ ਪੈਂਦੀਆਂ ਹਨ? ਠੀਕ ਹੈ ਨਾ? ਜਿੱਦਾਂ ਕਿ ਜੀ ਆਹ ਹੈ ਸਾਡੇ ਕੋਲ, ਜੇ ਇੱਧਰਲੇ ਪਾਸੇ ਸਾਡੇ ਕੋਲ ਜਨਰਲ ਸਰਵ ਕੋਲ ਦਿੱਤਾ, ਜਿਹਦੇ 'ਚ ਦਿੱਤਾ ਜਨਰਲ ਸਰਵ ਦਿੱਤਾ ਨਾ 30,000, ਇਹ ਬੇਟਾ ਅਸੀਂ ਓਲਡ ਰੇਸ਼ੋ 'ਚ ਵੰਡਣਾ ਆ। ਜਨਰਲ ਰਿਜ਼ਰਵ ਕਿੰਨਾ ਹੈ ਜੀ? 30,000 ਆ, 2:1 'ਚ ਵੰਡ ਦਿਉ। 20,000, 10,000। ਕਿੰਨਾ ਜੀ? 20,000 ਅਤੇ 10,000। ਔਰ ਜੇ ਬੇਟਾ ਇੱਧਰ ਗੁੱਡਵਿਲ ਹੋਵੇ ਨਾ, ਉਹ ਬੁੱਕਸ ਵਿੱਚ ਹੁੰਦੀ ਆ, ਰਿਟਰਨ ਆਫ ਕਰਨੀ ਹੁੰਦੀ, ਇੱਧਰ ਓਲਡ ਰੇਸ਼ੋ ਲਿਖ ਕੇ ਵੰਡਣੀ ਹੁੰਦੀ। ਜੇ ਕੋਈ ਇੱਧਰ ਜਾਂ ਇੱਧਰ ਪ੍ਰੋਫਿਟ ਲੋਸ ਅਕਾਊਂਟ ਆ, ਉਹ ਵੀ ਜੇ ਇੱਧਰ ਆ ਤਾਂ ਇੱਧਰ ਵੰਡ ਦੇਣਾ, ਜੇ ਇੱਧਰ ਆ ਤਾਂ ਇੱਧਰ। ਠੀਕ ਨਾ? ਜੇ ਉਹਨੂੰ ਵਿਡਰੋ ਗਿਆ ਹੋਵੇ ਕਿ ਗੁੱਡਵਿਲ ਵਿਡਰੋ ਗਿਆ ਓਲਡ ਪਾਉਣੇ, ਤਾਂ ਟੂ ਬੈਂਕ ਨਾਲ ਪਾ ਦੇਣੀ ਆ। ਠੀਕ ਨਾ? ਹੁਣ ਬੇਟਾ ਤੁਸੀਂ ਇਹਨੂੰ ਬੈਲੈਂਸ ਕਰ ਦੇਣਾ। ਇਹਨੂੰ ਕੀ ਕਰ ਦੇਣਾ ਜੀ? ਬੈਲੈਂਸ। ਇਹ ਬੇਟਾ ਉਹ ਸਵਾਲ ਆ ਜਿਹਦੇ ਵਿੱਚ ਪਾਰਟਨਰ ਗੁੱਡਵਿਲ ਆਪਣੀ ਕੈਸ਼ ਵਿੱਚ ਲੈ ਕੇ ਆਉਂਦਾ। ਠੀਕ ਹੈ? ਜਿੱਦਾਂ ਹੈ ਬੇਟਾ ਕਿੰਨਾ ਗਿਆ ਜੀ? 30 ਅਤੇ 31, 35, 35 ਅਤੇ 20, 55,000। ਠੀਕ ਹੈ ਜੀ। ਇਹਦਾ ਆ ਜਾਓ ਜੀ 20 ਅਤੇ 2, 22, 22 ਅਤੇ 10, 32, 22 ਅਤੇ 10 ਕਿੰਨਾ ਜੀ? 32 ਜਮ੍ਹਾਂ 500, 32,500 ਇਹਦਾ ਆ ਗਿਆ, ਅਤੇ 15,000 ਇਹਦਾ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰ ਦੇਣਾ ਬੇਟਾ? ਇਹਨੂੰ ਬੈਲੈਂਸ ਕਰ ਦੇਣਾ ਇੱਧਰ ਪਾਸੇ। ਕੀ ਲਿਖ ਦੇਣਾ ਜੀ? ਟੂ ਬੈਲੈਂਸ ਕੈਰੀਅਰ। ਹੁਣ ਇੱਧਰ ਵਾਸਤੇ ਕੁਛ ਹੈ ਨਹੀਂ ਗਾ। ਠੀਕ ਹੈ ਨਾ? ਜੋ ਹੈਗਾ ਸਾਡੇ ਕੋਲ ਉਹੀ ਕੀ ਆ ਜਾਣਾ ਜੀ? ਬੈਲੈਂਸ ਆ ਜਾਣਾ। ਕਿੱਦਾਂ ਜੀ? 55,000, 32,500, ਕਿੰਨਾ ਜੀ? 15,000। ਠੀਕ ਆ। ਅਤੇ ਉਸ ਤੋਂ ਬਾਅਦ ਫਿਰ ਅਸੀਂ ਬਣਾਉਣੀ ਹੈਗੀ ਬੈਲੈਂਸ ਸ਼ੀਟ। ਠੀਕ ਹੈ। ਬੈਲੈਂਸ ਸ਼ੀਟ 'ਚ ਬੇਟਾ ਉਹੀ ਲਿਵੈਲਟੀ ਅਤੇ ਐਸਟਸ ਅਮਾਊਂਟ। ਠੀਕ ਆ। ਹੁਣ ਬੇਟਾ ਦੇਖੋ ਬੈਲੈਂਸ ਸ਼ੀਟ 'ਚ ਕੀ ਜਾਣਾ। ਆਹ ਵਾਲੇ ਦੇਖੋ ਸੈਂਡਰੀ ਕਰੈਕਟਰ ਸੀਗੇ। ਦੇਖੋ ਰਿਵੈਲਿਊਸ਼ਨ ਅਕਾਊਂਟ 'ਚ ਆਪਾਂ ਨਾ ਵਧੇ ਸੀਗੇ ਨਾ ਇਹ ਘਟੇ ਆ, ਇਹ ਇੱਦਾਂ ਲਿਖ ਦਿੰਦੇ ਸੈਂਡਰੀ ਕਰੈਕਟਰਸ ਕਿੰਨੇ ਜੀ? 65,900। ਜਿੰਨਾ ਜ਼ਰ ਆਪਾਂ ਕੈਪੀਟਲ ਅਕਾਊਂਟ 'ਚ ਵੰਡ ਦਿੱਤਾ ਆ ਇਹ ਪਾਉਣਾ ਹੀ ਨਹੀਂ ਹੈਗਾ। ਠੀਕ ਆ। ਅੱਗੇ ਵਧਣੀ ਆਪਾਂ ਹੈਗੀ ਕੈਪੀਟਲ ਜੀ, ਕੈਪੀਟਲ ਜੀ ਤਿੰਨਾਂ ਦੀ ਲਿਖਣੀ ਬੇਟਾ, ਏ ਬੀ ਸੀ ਤਿੰਨਾਂ ਦੀ। ਠੀਕ ਨਾ? ਜਿਹੜੀ ਆਪਾਂ ਨਵੀਂ ਕੱਢੀ ਉਹ ਆ, ਜਿਹਦੇ ਏ ਦੀ ਕਿੰਨੀ ਆ ਜੀ? 55,000। ਬੀ ਦੀ ਕਿੰਨੀ ਆ ਜੀ? 32,500। ਅਤੇ ਸੀ ਦੀ ਕਿੰਨੀ ਆ ਜੀ? 15,000। ਸੀ ਦੀ ਕਿੰਨੀ ਆ ਜੀ? 15,000। ਦੂਜੇ ਪਾਸੇ ਆ ਜਾਓ ਜੀ। ਪਹਿਲੇ ਨੰਬਰ 'ਤੇ ਹੈਗੀ ਸਾਡੇ ਕੋਲ ਜੀ ਬਿਲਡਿੰਗ। ਦੇਖੋ ਬਿਲਡਿੰਗ 50,000 ਦੀ ਸੀਗੀ, ਕਿੰਨੀ ਸੀਗੀ ਜੀ? 50,000 ਦੀ। ਔਰ ਐਪਰੋਵੇਸ਼ਨ ਕੌਣ, ਰਿਵੈਲਿਊਸ਼ਨ ਕੌਣ ਦੇ ਵਿੱਚ ਦੇਖੋ ਇਹਦੀ ਵੈਲਿਊ ਵੱਧ ਗਈ ਹੋਵਾ, ਇਹਦੀ ਵੈਲਿਊ ਕਿਆ ਜੀ? ਵਧੀ ਹੋਵਾ। ਦੇਖੋ ਬਾਈ ਨੇ ਬਿਲਡਿੰਗ ਪਾਈ ਹੋ ਨਾ ਆਪਾਂ, ਕਿੰਨੀ ਜੀ? 5,000। ਠੀਕ ਨਾ?
ਤੇ ਅਸੀਂ ਕੀ ਕਰ ਦੇਣਾ ਜੀ ਇਹਨੂੰ 5000 ਵਧਾ ਕੇ ਲਿਖ ਦੇਣਾ। ਕਿੰਨੀ ਸੀਗੀ ਜੀ ਪਹਿਲਾਂ? 50000। ਅਸੀਂ ਇਹਨੂੰ ਲਿਖ ਦੇਣਾ ਹੈਗਾ 5000 ਵਧਾ ਕੇ 55000। ਇਸੇ ਤਰ੍ਹਾਂ ਪਲਾਂਟ ਐਂਡ ਮਸ਼ੀਨਰੀ ਕਿੰਨੇ ਦੀ ਆ ਜੀ? 35000 ਦੀ ਆ। ਇਹਦੇ ਵਿੱਚੋਂ ਕਿਆ ਕਰ ਦਿਓ ਜੀ, ਲੈਸ ਕਰ ਦਿਓ, ਕਰਕੇ ਘਟੀ ਸੀ ਨਾ 5%, ਇਹ ਕਿਆ ਸੀਗੀ ਜੀ? ਘਟੀ। ਇਹ ਘਟਾ ਦਿਓ ਜੀ, ਇਹਦੇ ਵਿੱਚੋਂ ਕਿੰਨਾ ਘਟਾ ਦਿਓ ਜੀ? 17000 ਘਟਾ ਦਿਓ। ਕਿੰਨਾ ਜਾਣਾ ਜੀ? ਇਹ ਆ ਜਾਣਾ ਹੈਗਾ ਆ 33000, ਠੀਕ ਹੈ ਜੀ, 250, ਠੀਕ ਹੈ। ਇਸੇ ਤਰ੍ਹਾਂ ਸਟੋਕ ਆ, ਸਟੋਕ 20000 ਦਾ ਸੀਗਾ, 1000 ਘਟਿਆ ਸੀਗਾ, ਇਹ ਕਿੰਨਾ ਜਾਣਾ ਜੀ? 19000। ਸੰਡਰੀ ਡੈਪਟਰਸ ਆ, ਇਹ ਕਿੰਨੇ ਦੇ ਸੀਗੇ ਜੀ? 9700 ਦੇ। 9700 ਦੇ ਵਿੱਚੋਂ 750 ਪ੍ਰੋਵੀਜ਼ਨ ਫੋਰ ਡਾਊਟਫੁਲ ਡੈਬਟ ਦਾ ਘਟਾ ਦਿਓ, ਕਿੰਨਾ ਜੀ? 99000। ਫਿਰ ਕਿਆ ਹੈ ਜੀ? ਕੈਸ਼ ਇਨ ਹੈਂਡ ਪਾ ਦਿਓ ਜੀ, ਕਿੰਨਾ ਹੈ ਜੀ? 1200। ਹੁਣ ਬੇਟਾ ਬੈਂਕ ਦੇਖ ਲਿਓ ਮਾੜਾ ਜਿਹਾ, ਬੈਂਕ ਸਾਡੇ ਕੋਲ ਕਿਆ ਹੈ ਜੀ? 30000 ਆ। ਇਹਦੇ ਵਿੱਚ ਬੇਟਾ ਇੱਕ ਦਾ ਉਹ ਲੈ ਕੇ ਆਇਆ ਸੀਗਾ ਗੁੱਡਵਿਲ ਦਾ 15000 ਪਲੱਸ, ਸੋਰੀ 15000 ਕੈਪੀਟਲ ਦਾ, 6000 ਗੁੱਡਵਿਲ ਦਾ। ਕਹਿ ਜਾ ਜੀ, 15000 ਕੈਪੀਟਲ ਦਾ ਲੈ ਕੇ ਆਇਆ ਸੀਗਾ, 6000 ਕਾਹਦਾ ਲੈ ਕੇ ਆਇਆ ਸੀਗਾ? ਗੁੱਡਵਿਲ ਦਾ। ਇਹ ਜੋੜ ਕੇ ਪਾ ਦੇਣਾ, 15000 ਕਿੰਨਾ ਜੀ? 21 ਦੇ 10 ਕਿੰਨਾ ਜੀ? 51000, ਠੀਕ ਹੈ ਜੀ। ਹੁਣ ਬੇਟਾ ਕੀ ਕਰਨਾ ਤੁਸੀਂ ਇਹਨਾਂ ਨੂੰ ਜੀ? ਟੋਟਲ ਕਰ ਦਿਓ। ਤੁਹਾਡੀਆਂ ਬੈਲੈਂਸ ਸ਼ੀਟਾਂ ਆਪਣੇ ਆਪ ਦੋਨਾਂ ਪਾਸੇ ਬਰਾਬਰ ਆਉਣੀ ਚਾਹੀਦੀ ਆ, ਠੀਕ ਹੈ ਨਾ? ਬੈਲੈਂਸ ਸ਼ੀਟ ਕਿਆ ਜੀ? ਦੋਨਾਂ ਪਾਸੇ ਬਰਾਬਰ ਆਉਣੀ ਚਾਹੀਦੀ ਆ। ਦੇਖ ਲਓ ਬੇਟਾ, ਤੁਹਾਡੀ 1,64,400 ਬੈਲੈਂਸ ਸ਼ੀਟ ਆਉਣੀ ਚਾਹੀਦੀ ਆ, 1,68,400। ਦੇਖ ਲਓ ਜੇ ਤਾਂ ਕਿੰਨਾ ਆ ਗਿਆ ਜੀ? 00, 9 ਤੇ 5, 4, ਠੀਕ ਹੈ। ਕਿੰਨਾ ਆ ਜੀ? 1, ਹਾਂ ਸਰ, 5, 5, 10, 10, 2, 12, 12 ਦੇ 5, 17, ਠੀਕ ਹੈ ਜੀ, 17 ਦੇ 1, ਆਹ ਵਾਲਾ 18, ਫਿਰ ਜੀ 6, 6 ਤੇ 5, 11, 11, 4, 15, 15 ਦੇ 1, 16। ਔਰ ਇੱਧਰ ਵੀ ਦੇਖ ਲਿਓ ਬੇਟਾ, ਤੁਹਾਡਾ ਇੰਨਾ ਹੀ ਆਊਗਾ ਆਂਸਰ। ਇੱਧਰ ਵੈਸੇ ਵੀ ਆਂਸਰ ਕਿੰਨਾ ਆਉਣਾ ਜੀ? ਸੇਮ ਆਉਣਾ, ਠੀਕ ਨਾ। ਇਹ ਬੇਟਾ ਸੀਗਾ ਕੁਐਸਚਨ ਜਿਹਦੇ ਵਿੱਚ ਜਿਹੜਾ ਪਾਰਟਨਰ ਆ ਉਹ ਗੁੱਡਵਿਲ ਕਾਹਦੇ ਵਿੱਚ ਲੈ ਕੇ ਆਇਆ ਜੀ? ਕੈਸ਼ ਵਿੱਚ, ਠੀਕ ਨਾ। ਹੁਣ ਮੈਂ ਇੱਕ ਕੁਐਸਚਨ ਕਰਦਾ ਜਿਹਦੇ ਵਿੱਚ ਉਹ ਕੈਸ਼ ਵਿੱਚ ਨਹੀਂ ਲੈ ਕੇ ਆਇਆ, ਠੀਕ ਹੈ ਬੇਟਾ। ਜਿਹਦਾ ਦੇਖੋ ਸਟੂਡੈਂਟ, ਆਹ ਵਾਲਾ ਦੇਖੋ ਅਗਲਾ ਕੁਐਸਚਨ, ਠੀਕ ਹੈ। ਕਹਿੰਦਾ ਫੋਲੋਇੰਗ ਬਾਅਦ ਦੀ ਬੈਲੈਂਸ ਸ਼ੀਟ ਆਫ ਅਜੇ, ਵਿਜੇ ਐਂਡ ਕਮਲ, ਠੀਕ ਹੈ ਜੀ। ਹੁਣ 31 ਦਿਨ ਆਹ ਬੈਲੈਂਸ ਸ਼ੀਟ ਦਿੱਤੀ ਉਹਨਾਂ ਦੀ, ਥੱਲੇ ਕੀ ਦਿੱਤਾ ਜੀ? ਦੇ ਸ਼ੇਅਰ ਪ੍ਰੋਫਿਟ ਐਂਡ ਲੋਸ ਇਨ ਦੀ ਰੇਸ਼ੋ 6:5:3, ਜਿਹੜਾ ਉਹਨਾਂ ਦਾ ਕਿਹੜਾ ਕਿਹਦਾ ਜੀ? ਅਜੇ, ਵਿਜੇ ਤੇ ਕਮਲ ਦਾ। ਜਿਹੜਾ ਪ੍ਰੋਫਿਟ ਸ਼ੇਅਰਿੰਗ ਰੇਸ਼ੋ ਕਿੰਨਾ ਜੀ? 6:5:3, ਠੀਕ ਹੈ। ਉਹ ਤੋਂ ਬਾਅਦ ਕੀ ਕਹਿੰਦਾ ਜੀ? ਕਹਿੰਦਾ ਹੁਣ 1/4/2013 ਦੇ ਐਗਰੀ ਟੂ ਐਡਮਿਟ ਸੁਬਧ, ਯਾਨੀ ਕਿ ਉਹਨੇ ਐਸ ਨੂੰ ਸੁਬਧ ਨਵੇਂ ਨੂੰ ਐਡਮਿਟ ਕੀਤਾ, ਕਿੰਨੇ ਇਨ ਪਾਰਟਨਰਸ਼ਿਪ, ਗਿਵ ਹਿਮ ਸ਼ੇਅਰ ਕਿੰਨਾ ਜੀ? 10 ਪੈਸੇ, ਕਿੰਨਾ ਬੇਟਾ ਸ਼ੇਅਰ ਉਹਨੇ ਐਡਮਿਟ ਕੀਤਾ ਉਹਨੂੰ? 10 ਪੈਸੇ। 10 ਪੈਸੇ ਦਾ ਮਤਲਬ ਕਿੰਨਾ ਜੀ? 10/100 ਲਈ, 10/100 ਲਈ, ਔਰ ਕੱਟ ਕੇ ਕਿੰਨਾ ਜਾਣਾ ਜੀ? ਇਹ 1/10, ਕਿੰਨਾ ਜਾਣਾ ਜੀ? 1/10, ਠੀਕ ਹੈ ਜੀ। ਅਤੇ ਬੇਟਾ ਉਹੀ ਆ, ਤੁਸੀਂ ਨਵਾਂ ਰੇਸ਼ੋ ਕੱਢ ਲੈਣਾ, ਸਿੰਪਲ ਪਹਿਲੇ ਮੈਥਡ ਨਾਲ ਇਹ ਨਵਾਂ ਰੇਸ਼ੋ ਆ ਜਾਣਾ ਆ, ਅਤੇ ਜਿਹੜਾ ਇਹਨਾਂ ਦਾ ਸੈਕਰੀਫਾਈ ਰੇਸ਼ੋ ਆ ਉਹ ਵੀ ਕਿਹੜਾ ਆ ਜਾਣਾ ਜੀ? ਆਹੀ ਆ ਜਾਣਾ ਬੇਟਾ ਸੇਮ, ਕਿੰਨਾ ਜੀ? 6:5:3, ਠੀਕ ਹੈ ਜੀ। ਅਤੇ ਬੇਟਾ ਉਹੀ ਆ, ਫਿਰ ਪਹਿਲਾਂ ਆਪਾਂ ਕੀ ਬਣਾਉਣਾ ਜੀ? ਇਹਦੇ ਵਿੱਚ ਹੁਣ ਇੱਕ ਚੀਜ਼ ਦੇਖੋ, ਇਹਦੇ ਵਿੱਚ ਇਹ ਸਾਨੂੰ ਕਹਿੰਦਾ ਸੁਬਧ ਡਜ਼ ਨੋਟ ਕਹਿੰਦਾ ਕੰਟਰੀਬਿਊਟ ਐਨੀਥਿੰਗ ਫੋਰ ਗੁੱਡਵਿਲ ਵਿੱਚ ਹੈਜ਼ ਟੂ ਬੀ ਵੈਲਿਊ 8,404 ਦੀ ਫਾਰਮ। ਬੇਟਾ ਦੇਖੋ, ਇਹਦੇ ਫਾਰਮ ਦੀ ਵੈਲਿਊ ਦਿੱਤੀ ਉਹ ਗੁੱਡਵਿਲ ਦੀ, ਕੀ ਦਿੱਤੀ ਉਹ? ਫਾਰਮ ਦੀ। ਪਹਿਲਾਂ ਅਸੀਂ ਐਸ ਦਾ ਸ਼ੇਅਰ ਕੱਢਣਾ, ਕਿਹਦਾ ਜੀ? ਫਾਰਮ ਗੁੱਡਵਿਲ ਕਿੰਨੀ ਆ ਜੀ? 8,400, ਫਿਰ ਕੱਢ ਦਿਓ ਜੀ ਐਸ ਸ਼ੇਅਰ ਆਫ ਗੁੱਡਵਿਲ, ਠੀਕ ਹੈ ਜੀ। ਉਹ ਕਿੰਨੀ ਆ ਬੇਟਾ? 8,400 ਦੇ ਨਾਲ ਜਿਹੜਾ ਐਸ ਦਾ ਸ਼ੇਅਰ ਵਾ 1/10, ਕਿੰਨਾ ਆ ਜੀ? 840, ਕਿੰਨਾ ਆ ਜੀ? 840, ਠੀਕ ਨਾ। ਉਹ ਤੋਂ ਬਾਅਦ ਬੇਟਾ ਫਿਰ ਅਸੀਂ ਉਹੀ ਰਿਵੈਲਿਊਸ਼ਨ ਅਕਾਊਂਟ ਬਣਾ ਦੇਣਾ। ਹਾਂਜੀ ਬੇਟਾ, ਰਿਵੈਲਿਊਸ਼ਨ ਅਕਾਊਂਟ 'ਚ ਦੇਖੋ ਕੀ ਆਉਣਾ ਇਹਦੇ ਵੀ, ਠੀਕ ਹੈ। ਰਿਵੈਲਿਊਸ਼ਨ ਅਕਾਊਂਟ 'ਚ ਦਿੱਤਾ ਸਟੋਕ ਡੈਪਰੀਸ਼ੀਏਟ ਬਾਏ 10%, ਸਟੋਕ ਜਿਹੜਾ ਸੀ ਡੈਪਰੀਸ਼ੀਏਟ ਹੋ ਗਿਆ, ਮਤਲਬ ਘੱਟ ਗਿਆ, ਆਇਆ ਸਟੋਕ 2, ਸਟੋਕ ਕਿੰਨਾ ਜੀ? 30000 ਦਾ 10%, 3000, ਠੀਕ ਹੈ ਜੀ। ਉਹ ਤੋਂ ਬਾਅਦ ਜੀ
ਤੇ ਫਰਨੀਚਰ ਜਿਹੜਾ 900 ਨਾਲ ਦੇਖੋ ਜਦੋਂ ਬਾਈ ਨਾ ਹੋਵੇ ਨਾ ਜਿੰਨੀ ਅਮਾਉਂਟ ਹੋਵੇ ਉਨੀ ਪਾ ਦੇਣੀ ਆਪਾਂ ਫਰਨੀਚਰ ਡੈਪਰੀਸ਼ੀਏਟ ਹੋ ਗਿਆ 900 ਨਾਲ ਫਰਨੀਚਰ 900 ਠੀਕ ਹੈ ਉਸ ਤੋਂ ਬਾਅਦ ਜੀ ਰਿਜ਼ਰਵ ਆਫ 320 ਮੇਡ ਫੋਰ ਆਊਟਸਟੈਂਡਿੰਗ ਰਿਪੇਅਰ ਆਊਟਸਟੈਂਡਿੰਗ ਰਿਪੇਅਰ ਵੇਲੇ ਨਾ ਤਾਂ ਬੇਟਾ ਮੈਂ ਤੁਹਾਨੂੰ ਦੱਸਿਆ ਜੀ ਆਊਟਸਟੈਂਡਿੰਗ ਸਾਡੀਆਂ ਵੈਲਡੀਜ਼ ਨੇ ਇੱਧਰ ਹੀ ਆਉਣਾ ਕਿਆ ਜੀ ਆਊਟਸਟੈਂਡਿੰਗ ਰਿਪੇਅਰ ਬਿੱਲ ਕਿੰਨਾ ਹੈ ਜੀ 1300 ਦਾ ਅੱਗੇ ਜੀ ਵੈਲਿਊ ਆਫ ਦੀ ਲੈਂਡ ਐਂਡ ਬਿਲਡਿੰਗ ਟੂ ਬੀ ਬਰੋਟ ਅਪ ਟੂ 65,000 ਕਹਿੰਦਾ ਲੈਂਡ ਐਂਡ ਬਿਲਡਿੰਗ ਦੀ ਵੈਲਿਊ ਵੱਧ ਕੇ ਕਿੰਨੀ ਹੋ ਗਈ ਜੀ 65,000 ਪਹਿਲਾਂ ਕਿੰਨੀ ਸੀਗੀ 50,000 ਇਹਦਾ ਮਤਲਬ 15,000 ਵੱਧ ਗਈ ਆ ਜੇ ਵਧੀਆ ਤਾਂ ਇੱਧਰ ਹੀ ਜਾਣੀ ਆ ਬਾਏ ਲੈਂਡ ਐਂਡ ਬਿਲਡਿੰਗ ਕਿੰਨੀ ਆ ਜੀ 15,000 ਠੀਕ ਆ ਅਤੇ ਬਸ ਹੋਰ ਤਾਂ ਬੇਟਾ ਕੁਛ ਹੈ ਨਹੀਂ ਗਾ ਇਹੀ ਆ ਅਤੇ ਇਹਨੂੰ ਆਪਾਂ ਬੈਲੈਂਸ ਕਰ ਦੇਣਾ ਅੱਗੇ ਠੀਕ ਹੈ ਜੀ ਕਿੰਨਾ ਇੱਧਰ 15,000 ਆ ਹੈਲੋ ਜੀ ਇੱਧਰੋਂ ਜੀ 15,000 ਚੋਂ ਘਟਾ ਕੇ ਸਾਡੇ ਕੋਲ ਕੀ ਆ ਜਾਣਾ ਜੀ ਟੂ ਰਵੈਲਿਊਏਸ਼ਨ ਪ੍ਰੋਫਿਟ ਠੀਕ ਹੈ ਕੀ ਆ ਜਾਣਾ ਰਵੈਲਿਊਏਸ਼ਨ ਪ੍ਰੋਫਿਟ ਕਿੰਨਾ ਬਣਦਾ ਰਵੈਲਿਊਏਸ਼ਨ ਪ੍ਰੋਫਿਟ ਦੇਖੋ ਬੇਟਾ ਇਹ ਸਾਡਾ ਬਣ ਜਾਂਦਾ ਹੈਗਾ ਹੈ ਜੀ 9800 15,000 ਚੋਂ ਘਟਾ ਕੇ ਜਿੱਦਾਂ ਮੈਂ ਦੱਸਿਆ ਰਵੈਲਿਊਏਸ਼ਨ ਕੌਣ ਕਿੱਦਾਂ ਬਣਾਉਣਾ ਹੈ ਠੀਕ ਹੈ ਨਾ ਹੁਣ ਅਸੀਂ ਕੀ ਕਰਨਾ ਹੈਗਾ ਜੀ ਇਹਨੂੰ ਵੰਡ ਦੇਣਾ ਅਜੇ ਪੀਜੇ ਅਤੇ ਕਮਲ ਦੇ ਵਿੱਚ 98 ਨੂੰ ਅਸੀਂ 14 ਨਾਲ ਡਿਵਾਈਡ ਕੀਤਾ ਕਿੰਨਾ ਨੇ 700 700 ਨੂੰ ਅਸੀਂ ਜੀ ਇੱਕ ਦਾ ਜਾਣਾ 4200 ਠੀਕ ਹੈ ਜੀ ਅਤੇ ਇਹਦਾ ਜਾਣਾ ਹੈਗਾ 57 3500 7 3 2100 ਠੀਕ ਹੈ ਜੀ ਅਤੇ ਹੁਣ ਅਸੀਂ ਕੀ ਬਣਾਉਣਾ ਹੈਗਾ ਬੇਟਾ ਇਹਦੇ ਵਿੱਚ ਕਰੰਟ ਅਕਾਊਂਟ ਕੀ ਬਣਾਉਣਾ ਜੀ ਸੋਰੀ ਕੈਪੀਟਲ ਅਕਾਊਂਟ ਠੀਕ ਹੈ ਕੈਪੀਟਲ ਅਕਾਊਂਟ ਹੁਣ ਬਣਾ ਦੇਵੇ ਜੀ ਅਸੀਂ ਕਿਸ ਤਰ੍ਹਾਂ ਕਰਨਾ ਜੀ ਉਹਦੇ ਕੈਪੀਟਲ ਅਕਾਊਂਟ ਦੇਖੋ ਬੇਟਾ ਵਿਜੇ ਕਮਲ ਸੁਬਤ ਠੀਕ ਹੈ ਇੱਦਾਂ ਇੱਧਰ ਆ ਜਾਓ ਅਜੇ ਵਿਜੇ ਕਮਲ ਅਤੇ ਸੁਬਤ ਠੀਕ ਹੈ ਅਜੇ ਆ ਗਿਆ ਵਿਜੇ ਕਮਲ ਸੁਬਤ ਅਜੇ ਵਿਜੇ ਕਮਲ ਸੁਬਤ ਠੀਕ ਹੈ ਸਭ ਤੋਂ ਪਹਿਲਾਂ ਬੇਟਾ ਉਹੀ ਬਾਏ ਬੈਲੈਂਸ ਬਰੋਡ ਜਿੱਦਾਂ ਦੱਸਿਆ ਸੀਗਾ ਠੀਕ ਹੈ ਕਿੰਨਾ ਹੈ ਜੀ ਜਿਹੜਾ ਦਿੱਤਾ ਬੈਲੈਂਸ ਸ਼ੀਟ ਦੇ ਵਿੱਚ ਉਹਨਾਂ ਦਾ ਕਿੰਨਾ ਹੈ ਜੀ 40,000 ਠੀਕ ਹੈ ਜੀ 33,500 25,000 ਠੀਕ ਹੈ ਕਿੰਨਾ ਜੀ 25,000 ਫਿਰ ਬੇਟਾ ਉਸ ਤੋਂ ਬਾਅਦ ਬਾਏ ਰਵੈਲੂਏਸ਼ਨ ਪ੍ਰੋਫਿਟ 4200 3500 2100 ਠੀਕ ਹੈ ਹੁਣ ਉਹ ਕੈਪੀਟਲ ਦਾ ਤਾਂ ਬੇਟਾ ਪੈਸਾ ਲੈ ਕੇ ਆਏ ਆ ਕਿੰਨਾ 14,840 ਕਿੰਨਾ ਲੈ ਕੇ ਆਇਆ 14,840 ਦੇਖੋ ਦੱਸਿਆ ਨਾ ਸੋ ਸ਼ੁੱਡ ਵੀ ਬਰਿੰਗ ਕਹਿੰਦਾ ਇਹਨੂੰ 14,840 ਐਜ ਏ ਕੈਪੀਟਲ ਇਹਨੂੰ ਆਪਾਂ ਪਾਦਣਾ ਬਾਏ ਬੈਂਕ ਨਾਲ ਠੀਕ ਹੈ ਜੀ ਕਿੰਨਾ ਜੀ ਸੁਭਦ ਵਾਲੇ ਨਾਂ ਨਾਲ 14,840 ਕਿੰਨਾ ਜੀ 14,840 ਜਿਹੜਾ ਉਹ ਕੈਪੀਟਲ ਦਾ ਪੈਸਾ ਲੈ ਕੇ ਆਇਆ ਠੀਕ ਹੈ ਨਾ ਉਹ ਬੇਟਾ 14,840 ਹੈ ਜੀ ਚੱਲ ਦੁਬਾਰਾ ਲਿਖ ਦਿੰਦਾ 14,840 ਠੀਕ ਹੈ ਉਹ ਤੋਂ ਬਾਅਦ ਦੇਖੋ ਜਿੱਦਾਂ ਬੇਟਾ ਆਪਾਂ ਕੱਢਿਆ ਸੀ ਨਾ ਫਾਰਮ ਦੀ ਗੁੱਡਵਿਲ ਕਿੰਨੀ ਸੀਗੀ ਜੀ 8,400 ਸੀਗੀ ਨਾ ਫਾਰਮ ਦੀ ਗੁੱਡਵਿਲ ਆਹ ਦੇਖੋ ਅਤੇ ਅਸੀਂ ਉਹਦਾ ਹਿੱਸਾ ਕੱਢ ਲਿਆ ਸੀ ਅਤੇ 840 ਬਣ ਗਿਆ ਸੀਗਾ ਹੁਣ ਬੇਟਾ ਉਹ ਕੈਸ਼ ਵਿੱਚ ਤਾਂ ਲੈ ਕੇ ਨਹੀਂ ਆਇਆ ਤਾਂ ਬੇਟਾ ਕੁਛ ਨਹੀਂ ਜੇ ਉਹ ਕੈਸ਼ ਵਿੱਚ ਲੈ ਕੇ ਤਾਂ ਆਪਾਂ ਪ੍ਰੀਮੀਅਮ ਲਿਖ ਕੇ ਬਣ ਦਿੰਦੇ ਹਾਂ ਹੁਣ ਅਸੀਂ ਪਾਉਣਾ ਹੈਗਾ ਬਾਏ ਸੁਬਦ ਕਰੰਟ ਅਕਾਊਂਟ ਉਹੀ 840 ਨੂੰ ਵੰਡ ਦਿਓ ਜੀ ਠੀਕ ਨਾ ਕਿੰਨਾ ਜੀ 14,686,600 ਕੱਟ ਕਿੰਨਾ ਜਾਣਾ ਸਾਡੇ ਕੋਲ ਜੀ ਇਹ 3600 ਉਹੀ ਸੈਕਰੀਫਾਈ ਰੇਸ਼ੋ 'ਚ ਵੰਡ ਹੋਣਾ ਬੇਟਾ ਇਹ ਠੀਕ ਨਾ 3600 3000 ਅਤੇ ਕਿੰਨਾ ਜੀ 1800 ਠੀਕ ਆ ਠੀਕ ਹੈ ਉਹ ਨਹੀਂ ਸੋਰੀ ਬੇਟਾ 840 ਆਇਆ ਸੀ ਨਾ 8,400 ਨਹੀਂ ਵੰਡਣਾ ਇਹ ਆਉਣਾ 360 300 ਅਤੇ 180 ਇਹ ਆਉਣਾ ਸਾਡਾ 840 ਆਉਣਾ ਕਰਕੇ 8,400 ਦਾ ਪੂਰੇ ਉਹਦੀ ਸੀ ਹੈ ਨਾ ਅਤੇ ਸਾਡੇ ਕੋਲ ਕਿੰਨਾ ਆ ਗਿਆ ਜੀ ਇੰਨਾ ਆ ਗਿਆ ਹੁਣ ਬੇਟਾ ਕੋਈ ਨਾ ਜਨਰਲ ਰਿਜ਼ਰਵ ਆ ਨਾ ਹੋਰ ਕੁਛ ਆ ਠੀਕ ਹੈ ਨਾ ਰਿਵੈਲਿਊਏਸ਼ਨ ਵੀ ਪਾ ਦਿੱਤਾ
ਤੇ ਬਸ ਬੇਟਾ ਹੁਣ ਆਪਾਂ ਨੇ ਇਹਨੂੰ ਬਰਾਬਰ ਕਰ ਦੇਣਾ। ਕੀ ਕਰ ਦੇਣਾ ਜੀ? ਬਰਾਬਰ ਮਤਲਬ ਇਕੁਅਲ ਕਰ ਦੇਣਾ, ਬੈਲੈਂਸ ਕਰ ਦੇਣਾ ਇਹਨੂੰ। ਠੀਕ ਆ, ਕਰ ਦਿਓ ਜੀ ਬੈਲੈਂਸ ਇੱਧਰ, ਟੂ ਬੈਲੈਂਸ ਕੈਰੀ ਟੂ। ਜਿੱਦਾਂ ਆਹ ਕਿੰਨਾ ਹੈ ਜੀ? 40 ਅਤੇ 4 44। ਆਹ ਕਿੰਨਾ ਜੀ? 47 47 ਨਹੀਂ ਸੋਰੀ 44,560 560। ਕਿੰਨਾ ਜੀ? 44,560। ਇਹ ਕਿੰਨਾ ਦਾ ਜੀ? 33 ਅਤੇ 3 ਇਹ ਬਣ ਗਿਆ 33 ਅਤੇ 3 36 ਅਤੇ 1 37 37,300। ਠੀਕ ਹੈ ਜੀ, ਅਤੇ 37,300। ਠੀਕ ਹੈ, ਅਤੇ ਇਹ ਬੇਟਾ ਕਿੰਨਾ ਜਾਣਾ ਜੀ? 25 ਅਤੇ 2 27 27,280 14,840। ਠੀਕ ਹੈ ਜੀ, ਇਹ ਕਿੰਨਾ ਜਾਣਾ ਜੀ ਸਾਡੇ ਕੋਲ? 37,300। ਇਹ ਆਣਾ 27,280 ਅਤੇ ਆਣਾ 14,840। ਹਲੋ ਬੇਟਾ, 27,280 37,300। ਠੀਕ ਹੈ ਜੀ, ਇਹ ਕਹਿੰਦੇ 44,540। ਉਹੀ ਟੋਟਲ ਲਿਖਣਾ ਜ਼ਰੂਰ ਹੈ ਬੇਟਾ ਇੱਦਾਂ। ਠੀਕ ਨਾ, ਹੁਣ ਬੇਟਾ ਅਸੀਂ ਬਣਾਉਣੀ ਇਹਨਾਂ ਦੀ ਕਿਹੜੀ ਹੈ ਜੀ? ਬੈਲੈਂਸ ਸ਼ੀਟ। ਕੀ ਬਣਾਉਣੀ ਹੈ ਜੀ? ਬੈਲੈਂਸ ਸ਼ੀਟ। ਠੀਕ ਹੈ, ਆ ਜਾਓ ਬੇਟਾ, ਬੈਲੈਂਸ ਸ਼ੀਟ ਆ ਜਾਓ ਜੀ। ਠੀਕ ਹੈ, ਬੈਲੈਂਸ ਸ਼ੀਟ ਦੇਖੋ ਜੀ। ਬੈਲੈਂਸ ਸ਼ੀਟ 'ਚ ਕੀ ਹੈ ਬੇਟਾ? ਪਹਿਲੇ ਨੰਬਰ 'ਤੇ ਤਾਂ ਉਹੀ ਜੀ ਦੇਖ ਰਹੇ ਤਾਂ ਕੀ ਹੈ ਸਾਡੇ ਕੋਲ ਬੈਲੈਂਸ ਸ਼ੀਟ ਦੇ ਵਿੱਚ? ਇੱਧਰ ਵੈਸੇ ਸਾਡੇ ਕੋਲ ਕ੍ਰੈਡਿਟਰ ਵਾ, ਬਿੱਲ ਪੇਬਲ ਆ, ਨਾ ਇਹ ਵਧੇ ਆ ਨਾ ਇਹ ਘਟੇ ਆ। ਇੱਦਾਂ ਲਿਖੋ ਜਾਣੇ ਜੀ, ਕਿਹੜੇ ਜੀ? ਕ੍ਰੈਡਿਟਰ ਅਤੇ ਬਿੱਲ ਪੇਬਲ। ਇਹ 11,000 ਸੀਗਾ, ਇਹ ਸੀਗਾ ਜੀ 8,000। ਠੀਕ ਹੈ ਜੀ, ਅਤੇ ਇਸ ਤੋਂ ਬਾਅਦ ਕੀ ਹੈ ਜੀ ਸਾਡੇ ਕੋਲ? ਅੱਗੇ ਕੈਪੀਟਲ ਆਇਆ। ਠੀਕ ਨਾ, ਅਸੀਂ ਕੀ ਪਾ ਦੇਣੀ ਆ ਜੀ? ਕੈਪੀਟਲਾਂ ਪਾ ਦੇਣੀਆਂ ਜਿਹੜੀ ਜਿਹੜੀ ਹੈਗੀ ਹੈ, ਜਿੰਨੀ ਜਿੰਨੀ ਕੈਪੀਟਲ ਕਿਹਦੇ ਜੀ? ਏਜੇ ਦੀ, ਵਿਜੇ ਦੀ, ਠੀਕ ਨਾ, ਕੋਮਲ ਦੀ ਅਤੇ ਸੁਮਤ ਦੀ। ਠੀਕ ਨਾ, ਜਿਹੜੇ ਜਿਹਨਾਂ ਆਨਸਰ ਆਇਆ ਕਿੰਨਾ ਜੀ? 44,560 ਅਤੇ ਕਿੰਨਾ ਜੀ? 37,300 ਅਤੇ 27,280 14,840। ਠੀਕ ਨਾ, ਇਹ ਬੇਟਾ ਜਿਹੜੀ ਜਿਹੜਾ ਆਪਾਂ ਮਤਲਬ ਸਾਡਾ ਬੈਲੈਂਸ ਆਇਆ ਆ, ਠੀਕ ਨਾ, ਉਹ ਅਸੀਂ ਇਸ ਕਿਹਾ ਜੀ ਇਹਦੇ ਵਿੱਚ ਪਾ ਦਿੱਤਾ ਆ। ਠੀਕ ਹੈ ਨਾ, ਉਸ ਤੋਂ ਬਾਅਦ ਬੇਟਾ ਫਿਰ ਅੱਗੇ ਕੀ ਹੈ ਸਾਡੇ ਕੋਲ? ਹੁਣ ਆਪਾਂ ਇੱਧਰਲੇ ਪਾਸੇ ਇੱਕ ਸਾਡਾ ਹੋਰ ਸੀਗਾ, ਓ ਸਟੈਂਡਿੰਗ ਰਿਪੇਅਰ ਬਿੱਲ, ਜਿਹੜਾ ਆਪਾਂ ਰਿਵੈਲਿਊਸ਼ਨ ਅਕਾਊਂਟ ਦੇ ਵਿੱਚ ਆ ਪਾਇਆ ਸੀਗਾ। ਠੀਕ ਹੈ, ਕਿੰਨਾ ਹੈ ਜੀ? 1,300। ਹਲੋ, ਠੀਕ ਹੈ ਬੇਟਾ, ਉਸ ਤੋਂ ਬਾਅਦ ਹੁਣ ਅੱਗੇ ਆ ਜਾਓ ਜੀ। ਅੱਗੇ ਕੀ ਹੈ ਜੀ ਸਾਡੇ ਕੋਲ? ਐਸਟ ਸਾਈਡ ਸਭ ਤੋਂ ਪਹਿਲਾਂ ਲੈਂਡ ਐਂਡ ਬਿਲਡਿੰਗ ਸੀਗਾ ਸਾਡਾ, ਕਿੰਨੇ ਦਾ ਸੀਗਾ ਜੀ? 50,000 ਦਾ। ਕਿਹੜਾ ਜੀ? ਲੈਂਡ ਐਂਡ ਬਿਲਡਿੰਗ। ਇਹ ਸਾਡਾ ਹੋ ਗਿਆ ਸੀ 65,000 ਵੱਧ ਕੇ, ਰਿਵੈਲਿਊਸ਼ਨ ਕੋਲ ਵਧਿਆ ਆ 15,000। ਫਿਰ ਅੱਗੇ ਕਿਹਾ ਜੀ ਫਰਨੀਚਰ ਆ, 7,500 ਸੀਗਾ, ਇਹ 900 ਡੈਪੀਸ਼ੀਏਟ ਹੋ ਗਿਆ ਸੀਗਾ ਫਰਨੀਚਰ 7,500 ਸੀਗਾ, ਅਤੇ 900 ਘੱਟ ਕੇ ਆ ਜਾਣਾ ਜੀ 6,800। ਇਹ ਕਿੰਨਾ ਘੱਟ ਜਾ ਕੇ ਆ ਜਾਣਾ ਜੀ 6,800। ਠੀਕ ਨਾ, ਸੋਰੀ ਇਹ 6,600 ਜੀ 6,600 ਆਉਣਾ ਜੀ, 7,500 ਚੋਂ 900 ਕੱਢਿਆ ਕਿੰਨਾ ਜੀ 6,600। ਅੱਗੇ ਹੈਗਾ ਜੀ ਸਟੋਕ 30,000 ਦਾ ਸੀਗਾ, ਇਹ ਸਾਡਾ 3,000 ਘਟਿਆ ਆ, ਕਿੰਨਾ ਘਟਿਆ ਜੀ 3,000 ਸਟੋਕ ਜੀ, 3,000 ਘੱਟ ਕੇ ਕਿੰਨਾ ਜੀ 27,000। ਠੀਕ ਹੈ, ਉਸ ਤੋਂ ਬਾਅਦ ਅੱਗੇ ਕੀ ਹੈ ਸਾਡੇ ਕੋਲ ਜੀ? ਡੈਪਟਰਸ ਵਾ, ਡੈਪਟਰਸ ਕੋਈ ਚੇਂਜ ਨਹੀਂ ਹੋ ਬੇਟਾ, ਉਹ ਪ੍ਰੋਵੀਜ਼ਨ ਡਾਊਟਫੁਲ ਡੈਪਟ ਹੋਵੇ ਤਾਂ ਘੱਟਦਾ ਹੁੰਦਾ ਆ, ਇੰਨੇ ਪੈ ਜਾਣਾ ਕਿੰਨਾ ਜੀ 26,500। ਹੁਣ ਅੱਗੇ ਬੇਟਾ ਸਾਡੇ ਕੋਲ ਕੈਸ਼, ਕੈਸ਼ ਹੈਗਾ ਸਾਡੇ ਕੋਲ 1,500। ਕੈਸ਼ ਕਿੰਨਾ ਸੀਗਾ ਜੀ ਸਾਡੇ ਕੋਲ? 1,500 ਸੀਗਾ, ਦੇਖੋ 1,500 ਦੇ ਵਿੱਚ ਸਿਰਫ ਕੈਪੀਟਲ ਕੈਸ਼ ਵਿੱਚ ਲੈ ਕੇ ਆਇਆ ਕਿੰਨੀ ਜੀ 14,840। ਹੋਰ ਤਾਂ ਕੁਛ ਲੈ ਕੇ ਨਹੀਂ ਆਇਆ, ਬਸ ਇਹੀ ਜੋੜਨਾ ਇਹਦੇ ਵਿੱਚ। ਇਹ ਕਿੰਨਾ ਆਉਣਾ ਜੀ? 16,340 ਆ ਜਾਣਾ, 16,340। ਠੀਕ ਨਾ, ਹੁਣ ਬੇਟਾ ਜਿਹੜਾ ਆਪਾਂ ਕਰੰਟ ਅਕਾਊਂਟ ਲਿਖ ਕੇ ਪਾਇਆ ਸੀ ਨਾ ਜਦੋਂ ਕੈਸ਼ ਵਿੱਚ ਨਹੀਂ ਲੈ ਕੇ ਆਇਆ,
ਤਾਂ ਅਸੀਂ ਇੱਥੇ ਇਸ ਦਾ ਕਰੰਟ ਅਕਾਊਂਟ ਵੀ ਲਿਖ ਕੇ ਪਾਉਣਾ। ਕਿੰਨਾ ਜੀ? 840, ਜਿੰਨੀ ਆਪਾਂ ਗੁੱਡਵਿਲੇ ਤੋਂ ਕਿਹਾ ਜੀ ਵੰਡੀ ਗਈ ਸੀਗੀ। ਠੀਕ ਹੈ ਨਾ। ਬਾਕੀ ਜਿਹੜਾ ਬੈਲੈਂਸ ਸ਼ੀਟ ਦਾ ਜੋੜ ਆ ਜਾਣਾ ਹੈਗਾ ਸਾਡਾ ਦੋਨਾਂ ਪਾਸੇ 142,280, ਇੱਧਰ ਵੀ ਅਤੇ ਇੱਧਰ ਵੀ। ਠੀਕ ਨਾ। ਇਹ ਬੇਟਾ ਤੁਹਾਨੂੰ ਮੈਂ ਦੋਨੇ ਕੁਐਸਚਨ ਕਰਾ ਦਿੱਤੇ ਆ ਕਿ ਜਦੋਂ ਗੁੱਡਵਿਲ ਕੈਸ਼ ਵਿੱਚ ਲੈ ਕੇ ਆਉਂਦਾ ਆ ਜਾਂ ਫਿਰ ਕਹਿ ਜੀ ਨਹੀਂ ਲੈ ਕੇ ਆਉਂਦਾ। ਠੀਕ ਹੈ ਨਾ ਬੇਟਾ। ਮੇਨ ਤੁਹਾਡੇ ਇਹਦੇ ਨਾਲ ਦੀ ਇਹੀ ਕੁਐਸਚਨ ਆ। ਠੀਕ ਹੈ ਨਾ। ਮੇਨ ਕੀ ਹੈ ਜੀ? ਗੁੱਡਵਿਲ ਸੈਕਰੀਫਾਈਸ ਬਣਨੀ ਆ, ਬਾਕੀ ਸਭ ਕੁਛ ਕਾਹਦੇ ਵਿੱਚ ਬਣਨਾ ਜੀ? ਓਲਡ ਰੇਸ਼ੋ 'ਚ। ਠੀਕ ਨਾ। ਹੁਣ ਇਹਦੇ ਨਾਲ ਦੇ ਬੇਟਾ ਕੁਐਸਚਨ ਕਰਕੇ ਦੇਖ ਲਿਓ ਜਿਹੜੇ ਸਾਨੂੰ ਲੱਗਦੇ। ਜਿਹੜੇ ਸਾਨੂੰ ਲੱਗਦਾ ਨਾ ਕਿ ਸਾਨੂੰ ਐਂਟਰੀ ਨਹੀਂ ਪਤਾ ਲੱਗੀ, ਉਹ ਤੁਸੀਂ ਸਾਨੂੰ ਪੁੱਛ ਲਿਓ। ਤੁਹਾਨੂੰ ਮੈਂ ਹੁਣ ਦੱਸ ਦੇਵਾਂ ਇਹਦੇ ਨਾਲ ਦਾ ਤੁਹਾਨੂੰ ਪੇਪਰ 'ਚ ਵੀ ਕੁਐਸਚਨ ਆਉਣਾ ਹੀ ਆਉਣਾ ਹੈ ਜੀ। ਠੀਕ ਹੈ ਜੀ। ਓਕੇ ਬੇਟਾ, ਹੁਣ ਅੱਗੇ ਦੇਖਦੇ ਹਾਂ। ਅੱਗੇ ਬੇਟਾ ਹੁਣ ਤੁਹਾਨੂੰ ਮੈਂ ਨਾ ਇਹਦੇ ਨਾਲ ਦੀਆਂ ਕੋਈ ਥਿਊਰੀ ਦੇ ਕੁਐਸਚਨ ਕਰਾ ਦਿਉ। ਥਿਊਰੀ ਤੁਹਾਡੀ ਰਹਿੰਦੀ ਹੈ, ਥੋੜ੍ਹੀ ਬਹੁਤ ਸਮਝਾ ਦਿਉ ਤੁਹਾਨੂੰ। ਬਾਕੀ ਪੜ੍ਹਨੀ ਤੁਸੀਂ ਆਪੇ ਹੈ, ਤੁਹਾਨੂੰ ਮੈਂ ਮਤਲਬ ਕਿ ਜੀ ਥਿਊਰੀ ਦੇ ਵਿੱਚੋਂ ਜਿਹੜੀ ਜਿਹੜੀ ਚੀਜ਼ ਮੈਂ ਨਿਊਮੈਰੀਕਲ ਕਰਾਇਆ ਉਹਦੇ ਨਾਲ ਦੀ ਆ। ਠੀਕ ਨਾ। ਜਿੱਦਾਂ ਬੇਟਾ ਪਾਰਟਨਰਸ਼ਿਪ ਦੀ ਪਹਿਲੀ ਥਿਊਰੀ ਦੇਖ ਲਓ ਤੁਸੀਂ। ਹਾਂਜੀ ਬੇਟਾ, ਜਿੱਦਾਂ ਪਾਰਟਨਰਸ਼ਿਪ ਦੀ ਡੈਫੀਨੇਸ਼ਨ ਹੋ ਗਈ, ਤੁਸੀਂ ਪੜ੍ਹਿਆ ਹੈ ਪਹਿਲਾਂ ਹੀ, ਪਲੱਸ ਵਨ ਵਾਲਾ ਉਹੀ ਹੈ ਸਾਰਾ ਕੁਛ ਇਹਦੇ। ਠੀਕ ਨਾ। ਇਹਦੇ ਫੀਚਰ ਕੀ ਹੁੰਦੇ ਆ, ਪਾਰਟਨਰ ਦੀ ਡਿਊਟੀ ਕੀ ਹੁੰਦੀ, ਰਾਈਟ ਕੀ ਹੁੰਦੇ ਆ। ਠੀਕ ਨਾ। ਪਾਰਟਨਰਸ਼ਿਪ ਐਗਰੀਮੈਂਟ ਕੀ ਹੁੰਦਾ ਆ, ਪਾਰਟਨਰਸ਼ਿਪ ਡੀਲ ਜਿਹੜੇ ਕਹਿੰਦੇ ਆ ਉਹਦੀ ਇੰਪੋਰਟੈਂਸ ਕੀ ਆ, ਸਾਰਾ ਕੁਛ ਪੜ੍ਹਿਆ ਆ। ਇੱਕ ਤੁਹਾਨੂੰ ਆਹ ਚੀਜ਼ ਮੈਂ ਮਾੜੀ ਜਿਹੀ ਦੱਸਣੀ ਆ, ਪ੍ਰੋਵੀਜ਼ਨ ਇਨ ਦੀ ਐਬਸੈਂਸ ਆਫ ਪਾਰਟਨਰਸ਼ਿਪ ਐਗਰੀਮੈਂਟ। ਇੰਟਰਸਟ ਔਨ ਕੈਪੀਟਲ ਤੁਹਾਨੂੰ ਮੈਂ ਸਮਝਾ ਦਿੱਤਾ ਸੀਗਾ ਜਦੋਂ ਮੈਂ ਨਿਊਮੈਰੀਕਲ ਕਰਾਉਣਾ ਸੀਗਾ, ਡਰਾਇੰਗ ਵੀ ਸਮਝਾ ਦਿੱਤਾ ਸੀਗਾ। ਪਾਰਟਨਰ ਦੀ ਸੈਲਰੀ, ਜੇ ਕੋਈ ਪਾਰਟਨਰ ਮਤਲਬ ਕੰਮ ਕਰਦਾ ਆ, ਪਾਰਟਨਰ ਕਹਿ ਜੀ ਕੋਈ ਕੰਮ ਕਰਦਾ ਆ, ਤਾਂ ਫਾਰਮ ਵੱਲੋਂ ਉਹਨੂੰ ਕੀ ਦਿੱਤਾ ਜਾਂਦਾ, ਇੱਕ ਤਰ੍ਹਾਂ ਦੀ ਸੈਲਰੀ ਦਿੱਤੀ ਜਾਂਦੀ ਆ। ਠੀਕ ਨਾ। ਅੱਗੇ ਪਾਰਟਨਰਸ ਕੈਪੀਟਲ ਫਿਕਸਡ ਅਤੇ ਫਲਕਚੁਏਟਿੰਗ, ਇਹਦਾ ਡਿਫਰੈਂਸ ਬੇਟਾ ਬਹੁਤ ਇੰਪੋਰਟੈਂਟ ਆ, ਤੁਹਾਨੂੰ ਮੈਂ ਹੁਣ ਦੱਸਦਾ, ਤੁਹਾਨੂੰ ਮੈਂ ਦੱਸ ਵੀ ਦਿੰਦਾ ਇਹਦਾ। ਠੀਕ ਨਾ। ਅੱਗੇ ਜੀ ਪ੍ਰੋਫਿਟ ਲੋਸ ਐਪਰੋਵੇਸ਼ਨ ਅਕਾਊਂਟ ਅਤੇ ਕੈਪੀਟਲ ਰੇਸ਼ੋ, ਤੁਹਾਨੂੰ ਮੈਂ ਕੈਪੀਟਲ ਰੇਸ਼ੋ ਕਰਾ ਕੇ ਦੱਸ ਦਿੱਤਾ ਆ। ਠੀਕ ਨਾ। ਹੁਣ ਬੇਟਾ ਪਹਿਲੇ ਨੰਬਰ 'ਤੇ ਹੈਗਾ ਸਾਡੇ ਕੋਲ ਕਿਹਾ ਜੀ ਪ੍ਰੋਵੀਜ਼ਨ ਇਨ ਦੀ ਐਬਸੈਂਸ ਆਫ ਪਾਰਟਨਰਸ਼ਿਪ ਡੀਲ। ਠੀਕ ਨਾ। ਬਾਕੀ ਬੇਟਾ ਸਾਰਾ ਉਹੀ ਹੈ, ਥਿਊਰੀ ਜ਼ਰੂਰ ਆਉਂਗੀ, ਤਾਂ ਮੈਂ ਹੁਣ ਦੱਸਦਾ। ਜਿੱਦਾਂ ਬੇਟਾ ਆ ਆ ਰੂਲਸ ਐਪਲੀਕੇਬਲ ਇਨ ਦੀ ਐਬਸੈਂਸ ਆਫ ਐਨੀ ਐਗਰੀਮੈਂਟ, ਕਿ ਮਤਲਬ ਜੇ ਪਾਰਟਨਰਸ਼ਿਪ ਐਗਰੀਮੈਂਟ ਨਹੀਂ ਹੋਇਆ ਨਾ ਤਾਂ ਕਿਹੜੇ ਕਿਹੜੇ ਰੂਲ ਐਪਲੀਕੇਬਲ ਆ। ਠੀਕ ਨਾ। ਜਿੱਦਾਂ ਕਹਿ ਜੀ ਪਹਿਲੇ ਨੰਬਰ 'ਤੇ ਪ੍ਰੋਫਿਟ ਸ਼ੇਅਰਿੰਗ ਰੇਸ਼ੋ, ਪ੍ਰੋਫਿਟ ਸ਼ੇਅਰਿੰਗ ਰੇਸ਼ੋ ਉਹਨਾਂ 'ਚ ਕੀ ਹੋਣਾ ਜੀ? ਇਕੁਅਲ ਹੋਣਾ। ਪ੍ਰੋਫਿਟ ਸ਼ੇਅਰਿੰਗ ਰੇਸ਼ੋ ਕੀ ਹੋਣਾ ਜੀ? ਇਕੁਅਲ। ਇੰਟਰਸਟ ਔਨ ਕੈਪੀਟਲ, ਨੋ ਇੰਟਰਸਟ ਇੰਟਰਸਟ ਇਜ਼ ਅਲਾਓ ਔਨ ਪਾਰਟਨਰਸ ਔਨ ਦੀ ਕੈਪੀਟਲ ਕੰਟਰੀਬਿਊਟ ਬਾਏ ਦੈਮ, ਪਲੱਸ ਕਿਹਾ ਜੀ ਉਹਨਾਂ ਦੁਆਰਾ ਜਿਹੜੀ ਕੈਪੀਟਲਾਈਜ਼ ਜਾਣੀ ਹੈ ਨਾ ਉੱਤੇ ਕੋਈ ਇੰਟਰਸਟ ਚਾਰਜ ਨਹੀਂ ਹੋਣਾ, ਇਹ ਅਲਾਓ ਨਹੀਂ ਹੋਣਾ। ਦੂਜੇ ਪਾਸੇ ਇੰਟਰਸਟ ਔਨ ਡਰਾਇੰਗ ਵੀ ਕੋਈ ਚਾਰਜ ਨਹੀਂ ਹੋਣਾ। ਠੀਕ ਨਾ। ਇੰਟਰਸਟ ਔਨ ਲੋਨ ਬੇਟਾ 6% ਹੁੰਦਾ। ਇੰਟਰਸਟ ਔਨ ਲੋਨ ਜਿਹੜਾ ਹੁੰਦਾ ਆ ਉਹ ਕਿੰਨਾ ਹੁੰਦਾ ਹੈ ਜੀ? ਉਹ ਸਾਡੇ ਕੋਲ 6% ਹੁੰਦਾ। ਠੀਕ ਨਾ। ਦੂਜੇ ਪਾਸੇ ਰੈਮੂਨੇਸ਼ਨ ਪਾਰਟਨਰ ਨੂੰ ਕੁਛ ਨਹੀਂ ਮਿਲਣੀ, ਕੋਈ ਸੈਲਰੀ ਨਹੀਂ ਮਿਲਣੀ, ਸਿਰਫ ਦੋ ਚੀਜ਼ਾਂ ਹੁੰਦੀਆਂ, ਇੱਕ ਇੰਟਰਸਟ ਔਨ ਲੋਨ 6% ਹੁੰਦਾ ਆ ਅਤੇ ਪਲੱਸ ਕਿਹਾ ਜੀ ਪ੍ਰੋਫਿਟ ਸ਼ੇਅਰਿੰਗ ਰੇਸ਼ੋ ਉਹਨਾਂ ਦਾ ਕਿੰਨਾ ਹੁੰਦਾ ਜੀ? ਇਕੁਅਲ। ਇਹ ਤੋਂ ਇਲਾਵਾ ਕੁਛ ਨਹੀਂ ਹੁੰਦਾ ਹੈਗਾ। ਠੀਕ ਹੈ ਨਾ ਬੇਟਾ, ਇਹ ਬੜਾ ਸਿੱਖਾ। ਠੀਕ ਨਾ। ਉਸ ਤੋਂ ਬਾਅਦ ਬੇਟਾ ਕਿ ਤੁਹਾਨੂੰ ਮੈਂ ਇੰਟਰਸਟ ਔਨ ਡਰਾਇੰਗ, ਇੰਟਰਸਟ ਔਨ ਕੈਪੀਟਲ ਸਾਰਾ ਕੁਛ ਕਰਵਾ ਚੁੱਕਾ ਹੈ। ਠੀਕ ਨਾ। ਬਾਕੀ ਐਪਰੋਵੇਸ਼ਨ ਅਕਾਊਂਟ ਆ, ਐਪਰੋਵੇਸ਼ਨ ਅਕਾਊਂਟ ਦੇ ਵਿੱਚ ਬੇਟਾ ਕੀ ਹੁੰਦਾ ਆ, ਕਿਹੜਾ ਪ੍ਰੋਫਿਟ ਲੋਸ ਐਪਰੋਵੇਸ਼ਨ ਅਕਾਊਂਟ ਆ, ਇਹ ਅਕਾਊਂਟ ਆਪਾਂ ਕੱਦ ਤੋਂ ਵੱਧ ਪ੍ਰਿਪੇਅਰ ਕਰਦੇ ਹਾਂ ਜੀ? ਇਹ ਅਕਾਊਂਟ ਬੇਟਾ ਪ੍ਰਿਪੇਅਰ ਕਰਦੇ ਹਾਂ ਟ੍ਰੇਡਿੰਗ ਐਂਡ ਪ੍ਰੋਫਿਟ ਲੋਸ ਅਕਾਊਂਟ ਤੋਂ ਬਾਅਦ। ਠੀਕ ਨਾ। ਇਸ ਅਕਾਊਂਟ ਦੇ ਵਿੱਚ ਸਿਰਫ ਕਿਹੜੀਆਂ ਚੀਜ਼ਾਂ ਚਾਰ ਪਾਈਆਂ ਜਾਂਦੀਆਂ ਜੀ? ਜਿਹੜੀਆਂ ਪਾਰਟਨਰ ਦੇ ਨਾਲ ਰਿਲੇਟਡ ਹੋਣ, ਉਹਨਾਂ ਨੂੰ ਕੋਈ ਸੈਲਰੀ ਦਿੱਤੀ ਗਈ ਆ, ਉਹਨਾਂ ਨੂੰ ਕੋਈ ਇੰਟਰਸਟ ਔਨ ਕੈਪੀਟਲ ਦਿੱਤਾ ਗਿਆ ਜਾਂ ਹੋਰ ਕੋਈ ਚੀਜ਼। ਠੀਕ ਹੈ ਨਾ। ਬਾਕੀ ਬੇਟਾ ਇਹਦੇ ਵਿੱਚ ਤੁਹਾਡੇ ਕੋਲ ਮੈਂ ਤੁਹਾਨੂੰ ਦੱਸਿਆ ਸੀਗਾ ਜਿੱਦਾਂ ਕਿ ਇੱਕ ਤੁਸੀਂ ਆਹ ਵਾਲਾ ਕਰਨਾ ਆ ਕਿ ਕੈਪੀਟਲ, ਫਿਕਸ ਕੈਪੀਟਲ ਅਤੇ ਫਲਕਚੁਏਟਿੰਗ ਕੈਪੀਟਲ। ਠੀਕ ਹੈ ਨਾ। ਤੁਹਾਨੂੰ ਮੈਂ ਪਹਿਲਾਂ ਦੱਸ ਦਿੱਤਾ ਸੀ ਫਿਕਸ ਕੈਪੀਟਲ ਉਹ ਹੁੰਦੀ ਆ ਜਿਹੜੀ ਮਤਲਬ ਸਾਲ ਦੇ ਦੌਰਾਨ ਚੇਂਜ ਨਹੀਂ ਹੁੰਦੀ, ਫਲਕਚੁਏਟਿੰਗ ਕੈਪੀਟਲ ਉਹ ਹੁੰਦੀ ਆ ਜਿਹੜੀ ਸਾਲ ਦੇ ਦੌਰਾਨ ਕਿਹਾ ਜੀ ਵੱਧਦੀ ਘੱਟਦੀ ਰਹਿੰਦੀ ਆ। ਠੀਕ ਨਾ। ਬਾਕੀ ਇਹਨਾਂ ਦਾ ਬੇਟਾ ਡਿਫਰੈਂਸ ਜ਼ਰੂਰ ਕਰ ਲੈਣਾ ਤੁਸੀਂ, ਡਿਫਰੈਂਸ ਜ਼ਿਆਦਾ ਡਿਫਰੈਂਸ ਬਹੁਤ ਇਹਦਾ ਇੰਪੋਰਟੈਂਟ ਹੁੰਦਾ, ਆਉਂਦਾ ਹੀ ਹੁੰਦਾ ਹੈ। ਠੀਕ ਨਾ। ਠੀਕ ਨਾ। ਪਹਿਲੇ ਨੰਬਰ 'ਤੇ ਤਾਂ ਹੈਗਾ ਜਿੱਦਾਂ ਡਿਫਰੈਂਸ ਕਿਹਾ ਜੀ ਓਪਨਿੰਗ ਐਂਡ ਕਲੋਜਿੰਗ ਬੈਲੈਂਸ। ਠੀਕ ਨਾ। ਕਿ ਜਿਹੜਾ ਸਾਡੇ ਕੋਲ ਫਿਕਸ ਕੈਪੀਟਲ ਹੁੰਦੀ ਆ ਉਹਦੇ ਵਿੱਚ ਓਪਨਿੰਗ ਅਤੇ ਕਲੋਜਿੰਗ ਬੈਲੈਂਸ ਕੀ ਹੁੰਦਾ ਜੀ? ਸੇਮ ਹੁੰਦਾ ਆ, ਲੇਕਿਨ ਫਲਕਚੁਏਟਿੰਗ ਦੇ ਵਿੱਚ ਚੇਂਜ ਹੁੰਦਾ, ਕਦੇ ਵੱਧਦੀ ਘੱਟਦੀ। ਕਰੰਟ ਅਕਾਊਂਟ ਜਿਹੜਾ ਫਿਕਸ ਕੈਪੀਟਲ ਅਕਾਊਂਟ ਆ ਉਹਦੇ ਵਿੱਚ ਕਰੰਟ ਅਕਾਊਂਟ ਆਪਾਂ ਓਪਨ ਕਰਦੇ ਹਾਂ, ਲੇਕਿਨ ਫਲਕਚੁਏਟਿੰਗ ਦੇ ਵਿੱਚ ਓਪਨ ਨਹੀਂ ਕਰਦੇ, ਇਹਦੇ ਵਿੱਚ ਥੋੜ੍ਹੀ ਬਣਾਉਂਦੇ ਹਾਂ। ਠੀਕ ਨਾ ਜੀ। ਅੱਗੇ ਜੀ ਐਡਜਸਟਮੈਂਟ ਰਿਲੇਟਿੰਗ ਟੂ ਕੈਪੀਟਲ, ਜਿਹੜੀ ਵੀ ਐਡਜਸਟਮੈਂਟ ਰਿਲੇਟਿੰਗ ਟੂ ਕੈਪੀਟਲ ਆ, ਠੀਕ ਹੈ, ਇੰਟਰਸਟ ਔਨ ਡਰਾਇੰਗ, ਸੈਲਰੀ, ਸੂਦਰੀ ਆ, ਉਹ ਸਾਰਾ ਕਰੰਟ ਅਕਾਊਂਟ 'ਚ ਪਾਇਆ ਜਾਂਦਾ ਕੈਪੀਟਲ ਅਕਾਊਂਟ 'ਚ ਨਹੀਂ, ਲੇਕਿਨ ਫਲਕਚੁਏਟਿੰਗ ਕੈਪੀਟਲ ਦੇ ਵਿੱਚ ਕਦੇ ਵਿੱਚ ਪਾਇਆ ਜਾਂਦਾ ਜੀ? ਕੈਪੀਟਲ ਅਕਾਊਂਟ 'ਚ ਹੀ ਪਾਇਆ ਜਾਂਦਾ ਆ। ਠੀਕ ਨਾ ਜੀ। ਕਿ ਪਲੱਸ ਕਿਹਾ ਜੀ ਕਿ ਜਿਹੜਾ ਨਾ ਮਤਲਬ ਕਿਹਾ ਜੀ ਫਿਕਸ ਕੈਪੀਟਲ ਹੁੰਦੀ ਇਹਦੇ ਵਿੱਚ ਹਮੇਸ਼ਾ ਹੀ ਪਾਰਟਨਰ ਦਾ ਜ਼ਿਆਦਾਤਰ ਕ੍ਰੈਡਿਟ ਬੈਲੈਂਸ ਹੀ ਹੁੰਦਾ, ਕਰਕੇ ਉਹਨੂੰ ਆਪਾਂ ਛੇੜਨਾ ਹੀ ਨਹੀਂ ਹੈਗਾ, ਤਾਂ ਉਹ ਕ੍ਰੈਡਿਟ ਬੈਲੈਂਸ ਰਹਿਣਾ, ਲੇਕਿਨ ਇਹਦੇ ਵਿੱਚ ਕਿਹਾ ਜੀ ਕ੍ਰੈਡਿਟ ਵੀ ਹੋ ਸਕਦਾ ਅਤੇ ਡੈਬਿਟ ਵੀ ਹੋ ਸਕਦਾ।
ठीक है ना, ये डिफरेंस बेटा जरूर कर लियो, ठीक है ना, डिफरेंस इंपोर्टेंट आ। बाकी बेटा तेन मैं दस दिता है कि इंटरस्ट ऑन कैपिटल की हों, इंटरस्ट ऑन ड्राइंग की हों, ठीक है ना, ये वाली बेटा थ्योरी तुम्हें कर लेनी है पार्टनरशिप के। बाकी उही प्लस वन वाली मैं दस दिता फीचर की होंगे सारा कुछ करना, ठीक है, ओके बेटा, थैंक्स जी।